ਕੀ ਹਾਲ ਆ ਵੀ ਮਿੱਤਰੋ। ਕਾਈਗਰ ਇਹਦੀ ਸਲਫ ਖੋਲ੍ਹੀ ਸੀ, ਸਲਫ ਆਪਾਂ ਕਰਤੀ ਆ। ਸਲਫ ਖੋਲ੍ਹਣ ਲਈ ਇਹਦਾ ਬੰਪਰ ਖੋਲ ਕੇ ਰੇਡੀਏਟਰ ਬਾਹਰ ਕੱਢ ਕੇ ਫਿਰ ਸਲਫ ਖੁੱਲ੍ਹਦੀ ਆ, ਕਿਉਂਕਿ ਉਹ ਹੋਰ ਪਾਸੇ ਹੱਥ ਨਹੀਂ ਪੈਂਦਾ ਇਹਦੇ। ਉਹ ਦੇਖੋ ਸਲਫ ਉੱਥੇ ਲੱਗੀ ਆ, ਉਹ ਲੱਗੀ ਸਲਫ ਨਹੀਂ। ਇਹਦੇ ਲਈ ਆਪਾਂ ਨੂੰ ਬੰਪਰ ਖੋਲ੍ਹਣਾ ਪੈਂਦਾ। ਮੁੰਡੇ ਕਰਦੇ ਪਏ ਨੇ ਫਿੱਟ ਹੁਣ ਬੰਪਰ, ਅਤੇ ਗੱਡੀ ਆਪਾਂ ਟਰਾਈ ਲੈ ਕੇ ਫਿਰ ਦੱਸਦੇ ਹਾਂ ਅੱਗੇ।